ਸਤਿ ਸ਼੍ਰੀ ਅਕਾਲ ਜੀ। ਜੀ ਸਤਿ ਸ਼੍ਰੀ ਅਕਾਲ ਹਾਂਜੀ, ਜੀ। ਤੁਹਾਡਾ ਨਾਂ ਕੀ ਹੈ ਜੀ? ਮੇਰਾ ਨਾਂ ਇੰਦਰਜੀਤ ਸਿੰਘ ਬਾਗੜੀ। ਓਕੇ, ਤੇ ਤੁਹਾਡਾ ਜਨਮ ਕਿੱਥੇ ਤੇ ਕਦੋਂ ਹੋਇਆ ਸੀ? ਜਨਮ ਚੱਕ ਪਿੰਡ, ਪੰਜਾਬ, ਇੰਡੀਆ। ਓਕੇ, ਤੇ ਕਦੋਂ? 1952 'ਚ। 1952 ਚ। ਓਕੇ, ਤੇ ਤੁਸੀਂ ਕੈਨੇਡਾ ਕਦੋਂ ਆਏ ਤੇ ਤੁਹਾਡਾ ਡਿਸੀਜਨ ਕਿੱਦਾਂ ਬਣਿਆ ਕੈਨੇਡਾ ਆਉਣ ਦਾ? ਹਾਂਜੀ, ਇੱਥੇ ਮੇਰੇ ਤਾਇਆ ਜੀ ਸੀਗੇ। ਓਕੇ। ਹਾਂਜੀ, ਉਹ ਜਦ ਇੱਧਰ ਨੂੰ ਆਏ ਸੀ ਤਾਂ ਉਹ ਕਹਿੰਦੇ ਸੀ ਤੂੰ 10ਵੀਂ ਜਮਾਤ ਪੜ੍ਹ ਲਈ ਤਾਂ ਫਿਰ ਮੈਂ ਤੈਨੂੰ ਸੱਦ ਲੂੰਗਾ। ਜਦ ਮੈਂ 10ਵੀਂ ਕੀਤੀ ਤਾਂ ਫਿਰ ਉਸ ਤੋਂ ਬਾਅਦ ਉਹਨੇ ਮੈਨੂੰ ਸੱਦ ਲਿਆ ਇੱਧਰ। ਓਕੇ, ਸੋ ਪ੍ਰੋਬਬਲੀ ਤੁਸੀਂ ਤਾਂ 15 ਸਾਲ ਦੇ ਸੀਗੇ, 14-15 ਸਾਲ? ਨਹੀਂ, ਦੋ ਤਿੰਨ 19 ਦੇ ਗੱਲ। 19। ਓਕੇ ਹਾਂਜੀ ਓਕੇ, 19 ਤੇ ਫਿਰ ਤੁਸੀਂ ਕੈਨੇਡਾ ਕਿਸ ਤਰ੍ਹਾਂ ਆਏ? ਬਾਈ 에ਅਰ ਆਏ, ਬਾਈ ਸੀ ਆਏ? ਬਾਈ ਏਅਰ। ਬਾਈ 에ਅਰ। ਦਿੱਲੀ ਤੋਂ ਹੀ? ਹਾਂਜੀ, ਦਿੱਲੀ ਤੋਂ। ਓਕੇ, ਤੇ ਇੱਥੇ ਤੁਹਾਡੀ ਪੋਰਟ ਆਫ ਐਂਟਰੀ ਕਿਹੜੀ ਸਿਟੀ ਸੀਗੀ ਕੈਨੇਡਾ ਦੇ ਵਿੱਚ? ਵੈਨਕੂਵਰ। ਵੈਨਕੂਵਰ ਹੀ। ਹਾਂਜੀ। ਓਕੇ, ਤੇ ਥੋੜ੍ਹਾ ਜਿਹਾ ਮੈਨੂੰ ਆਪਣੇ ਫਰਸਟ 5 ਇਅਰਸ ਬਾਰੇ ਦੱਸਿਓ, ਕਿੱਦਾਂ ਰਹੇ ਤੁਹਾਡੇ ਕੈਨੇਡਾ ਦੇ ਵਿੱਚ ਫਰਸਟ 5 ਇਅਰਸ? ਤੁਸੀਂ ਕੀ ਚੈਲੰਜਸ ਫੇਸ ਕੀਤੇ ਜਾਂ ਕੋਈ ਗੁੱਡ ਮੈਮਰੀਜ਼, ਐਨੀਥਿੰਗ? ਪਹਿਲਾਂ ਤੇ ਪਹਿਲੇ ਸਾਲ ਤਾਂ ਜਦ ਆਏ ਹਾਂ ਅਸੀਂ, ਇੱਕ ਤਾਂ ਸਾਨੂੰ ਇਮੀਗ੍ਰੇਸ਼ਨ ਸਾਡੇ ਕੋਲ ਹੈ ਨਹੀਂ ਸੀ। ਓਕੇ, ਐਜ਼ ਅ ਵਿਜ਼ਿਟਰ ਆਈ ਸੀ? ਹਾਂਜੀ ਹਾਂਜੀ। ਹਾਂਜੀ। ਤੇ ਉਹ ਤੁਹਾਨੂੰ ਸਟਰਗਲ ਕਰਨੀ ਗਈ। ਵੈਸੇ ਮੈਂ ਤਾਇਆ ਜੀ ਸੀਗੇ, ਉਹਨੇ ਮੈਨੂੰ ਸਪੋਂਸਰ ਕਰ ਲਿਆ ਜਿੱਦਾਂ। ਤਾਂ ਮੈਂ 7-8 ਮਹੀਨੇ 'ਚ ਮੈਨੂੰ ਇਨਵੀਟੇਸ਼ਨ ਮਿਲ ਗਈ ਸੀ, 8 ਮਹੀਨੇ 'ਚ ਪਹਿਲਾਂ। ਠੀਕ ਹੈ ਜੀ। ਹਾਂਜੀ, ਫਿਰ ਉੱਥੇ ਨਿਊ ਵੈਸਟਮਿੰਸਟਰ ਆਇਆ ਸੀਗਾ ਪਹਿਲਾਂ। ਨਿਊ ਵੈਸਟਮਿੰਸਟਰ? ਹਾਂਜੀ। ਹਾਂਜੀ। ਉੱਥੇ ਮੈਂ ਕੰਮ ਦੀ ਟਰਾਈ ਟਰੂਈ ਕੀਤੀ, ਕੰਮ ਨਹੀਂ ਮਿਲਿਆ। ਫਰਮ 'ਚ ਕਰ ਰਿਹਾ ਥੋੜ੍ਹਾ ਬੜਾ ਚਿਰ, ਫਿਰ ਇੱਥੇ ਪ੍ਰਿੰਸ ਆ ਗਿਆ। ਓਕੇ, ਹਾਂਜੀ। ਤੇ ਮਤਲਬ ਕਿੰਨੇ ਟਾਈਮ ਬਾਅਦ ਤੁਸੀਂ ਆ ਗਏ ਸੀ ਪ੍ਰਿੰਸ ਜਾਰਜ ਕੈਨੇਡਾ ਆਉਣ ਤੇ? ਕਿੰਨੇ ਟਾਈਮ ਬਾਅਦ? ਸਾਲ ਤੋਂ ਘੱਟ ਘੱਟ ਸਾਲ ਕਰ। ਤੋਂ ਘੱਟ। ਓਕੇ, ਹਾਂਜੀ ਤੇ ਉਦੋਂ ਬਾਅਦ ਤੁਸੀਂ ਇੱਥੇ ਹੀ ਰਹੇ ਹੋ ਪ੍ਰਿੰਸ ਹਾਂਜੀ। ਜਾਰਜ ਹੀ? ਹਾਂਜੀ ਓਕੇ, ਇੱਥੇ ਹਾਂਜੀ। ਠੀਕ ਹੈ। ਫਿਰ ਥੋੜਾ ਫਿਰ ਅੱਗੇ ਫਿਰ ਤੁਸੀਂ ਕੀ ਕੀਤਾ ਪ੍ਰਿੰਸ ਜਾਰਜ ਆ ਕੇ? ਪ੍ਰਿੰਸ ਜੋਰਜ ਸਾਮਲ 'ਚ ਕੰਮ ਕੀਤਾ। ਠੀਕ ਹੈ ਜੀ। ਹਾਂਜੀ। ਤੇ ਫਿਰ ਥੋੜਾ ਜਿਹਾ ਮੈਨੂੰ, ਜਿੱਦਾਂ ਤੁਸੀਂ ਚਲੋ ਵਰਕ ਲਾਈਫ ਬਾਰੇ ਤਾਂ ਦੱਸ ਦਿੱਤਾ, ਬਟ ਜਾਂ ਤੁਹਾਡੀ ਥੋੜੇ ਕਮਿਊਨਿਟੀ ਲਾਈਫ ਬਾਰੇ ਦੱਸਿਓ, ਤੇ ਫੈਮਿਲੀ ਲਾਈਫ ਲਈ ਕਿੱਦਾਂ ਸੀਗੀ ਕੈਨੇਡਾ ਦੇ ਵਿੱਚ? ਤੇ ਕੀ ਤੁਹਾਡੀ ਜਰਨੀ ਰਹੀ ਉਹ ਤੋਂ ਬਾਅਦ, ਜਦੋਂ ਤੁਸੀਂ ਪ੍ਰਿੰਸ ਜਾਰਜ ਆ ਕੇ ਤੁਸੀਂ 100 ਮਿਲ 'ਚ ਕੰਮ ਕਰਨਾ ਸਟਾਰਟ ਕੀਤਾ, ਉਹ ਤੋਂ ਬਾਅਦ? ਇੱਥੇ ਮੈਂ ਤਾਇਆ ਜੀ ਦੀ ਲੜਕੀ ਰਹਿੰਦੀ ਸੀਗੀ, ਮੇਰੀ ਭੈਣ ਜੀ ਕਹਿ ਲਓ। ਹਾਂਜੀ ਹਾਂਜੀ। ਤੇ ਫਿਰ ਮੈਂ ਉਹਨਾਂ ਦੇ ਨਾਲ ਰਹਿੰਦਾ ਸੀਗਾ ਜਿੱਦਾਂ। ਉਹ ਠੀਕ ਹੈ। ਫੈਮਿਲੀ ਵਾਲੇ ਸੀਗੇ। ਹਾਂਜੀ। ਤੇ ਮੈਂ ਉਹਨਾਂ ਦੇ ਨਾਲ ਫਿਰ ਜਿੱਦਾਂ ਰਿਹਾ 6 ਸਾਲ। ਓਕੇ। ਜਿੰਨਾ ਚਿਰ ਵਿਆਹ ਨਹੀਂ ਹੋਇਆ। ਹਾਂਜੀ। ਤੇ ਬਾਕੀ ਫੈਮਲੀਜ਼ ਬਹੁਤ ਘੱਟ ਸੀਗੀਆਂ ਇੱਥੇ, ਸਿੰਗਲ ਜ਼ਿਆਦਾ ਰਹਿੰਦੇ ਸੀਗੇ। ਓਕੇ। ਉਹ ਜਿੱਦਾਂ 8-8 10-10 ਜਾਣੇ ਇੱਕ ਥਾਂ ਰਹਿੰਦੇ ਸੀਗੇ। ਹਾਂਜੀ ਹਾਂਜੀ। ਤੇ ਪੈਸਾ ਵੀ ਥੋੜ੍ਹਾ ਸੀਗਾ, ਚਾਹੀਦਾ ਸੀਗਾ ਹਰ ਇੱਕ ਤਰ੍ਹਾਂ, ਤੇ ਜਗ੍ਹਾ ਵੀ ਨਹੀਂ ਮਿਲਦੀ ਸੀਗੀ। ਹਾਂਜੀ। ਤਾਂ ਉੱਥੇ ਕਈ ਵਾਰੀ ਫਿਰ ਉਹਨਾਂ ਨਾਲ ਤੁਹਾਡੇ ਮਿੱਤਰ ਬਣ ਜਾਂਦੇ ਆ, ਫਿਰ ਉੱਥੇ ਚੱਲ ਜਾਣਾ ਰਾਤ ਨੂੰ, ਤਾਸ਼ ਵਗੈਰਾ ਖੇਡਦੇ ਰਹਿਣਾ। ਹਾਂਜੀ, ਇਹ ਕੋਸ਼ਿਸ਼ ਹੁੰਦਾ ਸੀਗਾ। ਸੋ ਲਾਈਕ ਜਿੱਦਾਂ ਤੁਸੀਂ ਮੰਨ ਕਿ ਸਾਰੇ ਸਿੰਗਲ ਸੀਗੇ ਹੈ ਨਾ, ਅਨਮੈਰਿਡ ਸੀਗੇ? ਹਾਂਜੀ, ਅਨਮੈਰਿਡ। ਤਾਂ ਜਿੱਦਾਂ ਫਿਰ ਰੈਕ੍ਰੀਏਸ਼ਨ ਲਈ ਕੀ ਕਰਦੇ ਹੁੰਦੇ ਸੀ, ਜਿੱਦਾਂ ਵਰਕ ਤੋਂ ਬਾਅਦ? ਵਰਕ ਤੋਂ ਫਨ ਫੋਨ ਲਈ ਕੀ ਕਰਦੇ ਹੁੰਦੇ ਸੀ? ਫਨ ਫੋਨ ਲਈ ਕੋਈ ਚੀਜ਼ਾਂ ਹੈ ਨਹੀਂ ਸੀ। ਤੁਸੀਂ ਬਾਹਰ ਨਹੀਂ ਜਾ ਸਕਦੇ, ਬਾਹਲਾ ਗੋਰੇ ਤੈਨੂੰ ਪਸੰਦ ਨਹੀਂ ਕਰਦੇ ਸੀ, ਗਾਲਾਂ ਵਗੈਰਾ ਜਿੱਦਾਂ ਪੁੱਠਾ ਸਿੱਧਾ ਬੋਲਦੇ ਸੀਗੇ, ਇਸ ਕਰਕੇ ਬਾਹਲਾ ਬਾਹਰ ਕੋਈ ਜਾਂਦਾ ਵੀ ਨਹੀਂ ਸੀ। ਬਾਗ ਵਗੈਰਾ ਕਰਨ ਵੀ ਘੱਟ ਹੀ ਜਾਂਦੇ ਸੀ, ਆਦਤ ਹੈ ਨਹੀਂ ਸੀਗੀ। ਓਕੇ। ਜਿੱਦਾਂ ਇੱਦਾਂ ਫਰੈਂਡਾਂ ਕੋਲ ਬਹਿ ਲਓ, ਤੁਸੀਂ ਘਰ ਬਹਿ ਲਓ, ਜਾਂ ਜਿੱਦਾਂ ਫੈਮਲੀਆਂ ਇਕੱਠੀਆਂ ਹੋ ਜਾਣੀਆਂ, ਇੱਕ ਦੋ ਜਿੱਦਾਂ ਜਿੰਨੇ ਵੀ ਸੀਗੇ। ਹਾਂਜੀ। ਤੇ ਜਿੱਦਾਂ ਬਈ 5-6 ਫੈਮਲੀਆਂ ਸਾਡੀਆਂ ਸੀਗੀਆਂ ਇੱਦਾਂ ਰਿਸ਼ਤੇਦਾਰੀ ਦੀਆਂ ਕਹਿ ਲਓ। ਕਿਸੇ ਨੇ ਆ ਜਾਣਾ ਚਾਹ ਲਈ, ਖਾਣੇ ਲਈ, ਜਾਂ ਉੱਦਾਂ ਬਹਿ ਕੇ ਕਹਿਣਾ, ਉਹ ਗੱਲਬਾਤਾਂ ਕਰਦੇ ਰਹਿਣਾ ਟਾਈਮ। ਹਾਂਜੀ। ਤੇ ਇੱਕ ਰੈਸਲਿੰਗ ਆਉਂਦੀ ਹੁੰਦੀ ਸੈਟਰਡੇ, ਉਹ ਦੇਖਣੀ ਬਸ। ਓਕੇ, ਉਹ ਕਿੱਥੇ ਮਤਲਬ ਟੀਵੀ ਤੇ ਕਿ ਲਾਈਵ? ਟੀਵੀ ਤੇ। ਅੱਛਾ, ਟੀਵੀ ਦੇ ਦੋ ਚੈਨਲ ਹੀ ਹੁੰਦੇ ਸੀਗੇ ਓਕੇ ਉਸ ਟਾਈਮ, ਜਿੱਦਾਂ ਹੋਰ ਹੈ ਨਹੀਂ ਸੀਗੇ, ਕੇਬਲ ਵਗੈਰਾ ਨਹੀਂ ਹੁੰਦਾ ਸੀਗਾ। ਹਾਂਜੀ। ਓਕੇ, ਵੈਰੀ ਨਾਈਸ ਜੀ। ਤੇ ਤੁਸੀਂ ਦੱਸ ਰਹੇ ਹੋ ਜਿੱਦਾਂ ਬਾਰ ਵਿੱਚ ਗੋਰਿਆਂ ਨਹੀਂ ਪਸੰਦ ਨਹੀਂ ਕਰਦੇ ਸੀਗੇ, ਗੋਰਿਆਂ ਨੂੰ ਤੰਗ ਕਰਦੇ ਸੀ, ਥੋੜਾ ਉਹਦੇ ਬਾਰੇ ਦੱਸਿਓ, ਜੇ ਤੁਹਾਡੇ ਨਾਲ ਕੋਈ ਪਰਟੀਕੂਲਰ ਇਦਾਂ ਇਨਸੀਡੈਂਟ ਹੋਇਆ ਹੋਵੇ। ਬਾਅਦ 'ਚ ਅਸੀਂ ਗਏ ਹੀ ਨਹੀਂ। ਓਕੇ। ਬਾਅਦ 'ਚ ਨਹੀਂ ਮਤਲਬ ਉੱਦਾਂ ਇਨ ਜਨਰਲ ਕੋਈ ਨੈਗੇਟਿਵ ਇਨਸੀਡੈਂਟ ਰਿਹਾ ਹੋਵੇ ਤੁਹਾਡਾ ਉਹਨਾਂ ਦੇ ਨਾਲ, ਮੇਬੀ ਐਟ ਵਰਕ ਔਰ ਬਾਹਰ ਕਿੱਥੇ, ਐਨੀਵੇਅਰ? ਜਿੱਦਾਂ ਹੁਣ ਤੁਸੀਂ ਕੰਮ 'ਤੇ ਕਹਿ ਲਓ, ਤੁਸੀਂ ਜਾਂ ਇੱਥੇ ਕਿਤੇ ਬਾਹਰ ਬਾਗ ਵਗੈਰਾ ਜਾਂਦੇ, ਜਾਂ ਤੁਹਾਨੂੰ ਸਾਰੇ ਤਾਂ ਨਹੀਂ ਵਿੱਚੋਂ ਕਈ ਜਿੱਦਾਂ ਸ਼ਰਾਰਤੀ ਮਿਲ ਜਾਂਦੇ, ਉਹ ਜਿੱਦਾਂ ਉਹਨੇ ਕਹਿਣਾ ਹਿੰਦੂ ਫਲਾਨਾ, ਜਿੱਦਾਂ ਪੁੱਠਾ ਜਿਹਾ ਬੋਲ ਕੇ ਜਿੱਦਾਂ ਉਂਗਲ ਖੜੀ ਕਰ ਦੇਣੀ। ਆਦਤ ਜੇ ਉਹਨਾਂ ਦਾ ਸ਼ੁਗਲ ਜਿਹਾ ਬਣਿਆ ਸੀ ਗੋਰਿਆਂ ਦਾ, ਜਿੱਦਾਂ ਵੈਸੇ ਹੀ ਖਿੱਚ ਜਾਂਦੇ ਸੀਗੇ ਉਹ। ਹਾਂਜੀ। ਠੀਕ ਹੈ। ਤੇ ਫਿਰ ਬਾਕੀ ਵੀ ਤੁਹਾਡੀ ਫਿਰ ਫੈਮਿਲੀ ਹੌਲੀ ਹੌਲੀ ਇੱਥੇ ਤੁਸੀਂ ਉਹਨਾਂ ਨੂੰ ਸਪੋਂਸਰ ਕੀਤਾ ਕੈਨੇਡਾ ਆਉਣ ਲਈ? ਹਾਂਜੀ, ਮੇਰੇ ਮਾਤਾ ਜੀ ਸੀਗੇ, ਉਹ ਫਿਰ 78 'ਚ ਆ ਗਏ ਸੀਗੇ। ਓਕੇ। ਹਾਂਜੀ, ਡੈਡੀ ਸਾਡੇ ਛੋਟੇ ਹੁੰਦਿਆਂ ਦੇ ਚੜ੍ਹਾਈ ਕਰ ਗਏ ਸੀਗੇ। ਓਕੇ। ਹਾਂਜੀ। ਤੇ ਫਿਰ ਤੁਸੀਂ ਇੰਡੀਆ ਜਾਂਦੇ ਰਹਿੰਦੇ ਸੀ ਕੈਨੇਡਾ ਆਉਣ ਤੋਂ ਬਾਅਦ?
ਮੈਂ 2 ਵਾਰੀ ਗਿਆ, ਇੱਕ ਵਾਰੀ ਪਹਿਲੀ ਵਾਰੀ 14 ਸਾਲ ਬਾਅਦ, ਫਿਰ 14 ਸਾਲ ਬਾਅਦ ਹੁਣ Okay. 20 ਸਾਲ ਹੋ ਗਏ ਹਿੰਦੀ ਗਿਆ। ਓਕੇ ਹਾਂਜੀ। ਓਕੇ ਠੀਕ ਹੈ। ਤੇ ਹੋਰ ਕੀ ਜਿਹੜਾ ਤੁਸੀਂ ਐਕਸਪੀਰੀਅੰਸ ਸ਼ੇਅਰ ਕਰਨਾ ਚਾਹੁੰਦੇ ਹੋ ਜਿਹਦੇ ਨਾਲ ਤੁਹਾਡਾ ਇੱਥੇ ਮਾਈਗ੍ਰੇਸ਼ਨ ਪ੍ਰੋਸੈਸ ਜਿੱਦਾਂ ਇੱਥੇ ਤੁਸੀਂ ਕੈਨੇਡਾ ਆਏ ਹੋ ਉਹ ਈਜ਼ੀ ਹੋ ਗਿਆ ਹੋਏ ਜਾਂ ਕੋਈ ਦਿੱਕਤ ਆਈ ਹੋਏ, ਮਤਲਬ ਕੋਈ ਪਰਟੀਕੂਲਰ ਇਨਸੀਡੈਂਟ ਜਿਹਦੇ ਨਾਲ ਤੁਹਾਨੂੰ ਹੈਲਪ ਕੀਤੀ ਤੁਹਾਨੂੰ ਸੈਟਲ ਹੋਣ ਲਈ, ਜਾਂ ਐਜ਼ ਅਪੋਜ਼ ਟੂ ਦੈਟ ਤੁਹਾਨੂੰ ਕੋਈ ਦਿੱਕਤ ਆਈ ਹੋਏ? ਦਿੱਕਤਾਂ ਤਾਂ ਜਿੱਦਾਂ ਆਉਂਦੀਆਂ ਸੀ, ਜਿੱਦਾਂ ਹੁਣ ਕੰਮ ਤੁਸੀਂ ਲੱਭਣਾ ਆ, ਜਿੱਦਾਂ ਕੋਈ ਮਿੱਲ ਬੰਦ ਹੋ ਜਾਂਦੀ, ਜਿੱਦਾਂ ਮੈਂ ਪਹਿਲਾਂ ਉੱਥੇ ਸਾਡੇ ਭਣੋਈਏ ਲੱਗਦੇ ਸੀਗੇ, ਕੀ ਲੱਗਦੇ ਸੀ? ਭਣੋਈਆ ਸਾਹਿਬ ਵੀ ਜਿੱਦਾਂ ਕਹਦਾ ਜਿਹੜੀ ਮੇਰੀ ਕਜ਼ਨ ਸੀ ਉਹਨਾਂ ਦੇ ਹਸਬੈਂਡ। ਓਕੇ ਅੱਛਾ, ਉਹ ਉੱਥੇ ਕੰਮ ਕਰਦੇ ਸੀ, ਇੱਦਾਂ ਪੁੱਛ ਲੈਂਦੇ ਹੁੰਦੇ ਸੀ ਵੀ ਕੰਮ ਹੈਗਾ ਆ। ਹਾਂਜੀ ਉਹ ਨਹੀਂ, ਫਿਰ ਜਿੱਦਾਂ ਪੁੱਛਿਆ ਸੀ ਤਾਂ ਮੈਂ ਤਾਂ ਹੀ ਵੈਨਕੂਵਰ ਯੂਨੀਵਰਸਿਟੀ ਤੋਂ ਆ ਗਿਆ ਸੀਗਾ ਤੇ ਸਿੱਧਾ ਨਹੀਂ ਕੰਮ ਤੇ ਚਲ ਗਿਆ। ਓਕੇ ਤਾਂ ਫਿਰ ਉਸ ਮਿੱਲ 'ਚ ਮੈਂ ਕੰਮ ਕਰਦਾ ਰਿਹਾ 16 ਸਾਲ। ਓਕੇ ਉਹ ਮਿੱਲ ਫਿਰ ਬੰਦ ਹੋ ਗਈ। ਓਕੇ ਫਿਰ ਉਦੋਂ ਬਾਅਦ ਫਿਰ ਤੁਸੀਂ ਕੀ ਕੀਤਾ? ਫਿਰ ਮੈਂ ਹੋਰ ਮਿੱਲ 'ਚ ਜਿੱਦਾਂ ਟਰਾਈ ਕੀਤੀ ਜਿੱਦਾਂ, ਤੇ ਉੱਥੇ ਮੈਨੂੰ ਕੰਮ ਮਿਲ ਗਿਆ ਤੇ ਉੱਥੇ ਡਿਸਕ੍ਰਿਮੀਨੇਸ਼ਨ ਬਹੁਤ ਕੀਤੀ। ਜਿੱਦਾਂ ਮੈਂ ਇੱਕ ਹਫ਼ਤਾ ਹੀ ਮੈਂ ਕੰਮ ਕੀਤਾ, ਫਿਰ ਮੈਨੂੰ ਹੋਰ ਥਾਂ ਜੋਬ ਮਿਲ ਗਈ। ਓਕੇ ਥੋੜਾ ਜਿਹਾ ਡਿਸਕ੍ਰਿਮੀਨੇਸ਼ਨ ਬਾਰੇ ਦੱਸਿਓ ਕੀ ਹੋਇਆ ਸੀਗਾ? ਉਹ ਗਾਲਾਂ ਕੱਢਦੇ ਸੀ ਗੋਰੇ, ਜਿੱਦਾਂ ਮੇਰੀ ਜੋਬ ਹੈ ਕਿ ਬਾਹਰ 'ਚ ਜਿੱਦਾਂ ਜਾੜ ਵਰਕ ਕਹਿ ਦਿੰਦੇ ਹੁੰਦੇ ਆ ਨਾ, ਹਾਂਜੀ ਤੁਸੀਂ ਨਵੇਂ ਲੱਗੇ ਆ, ਤੇ ਉੱਥੇ ਮੈਨੂੰ ਕੰਮ ਮਿਲਿਆ ਉਹ ਜਿੱਦਾਂ ਸ਼ੇਅਰ ਵਰਕ ਜਿਹਾ ਹੁੰਦਾ ਸੀਗਾ, ਉਹਨਾਂ ਤੇ ਮੈਨੂੰ ਪਾਵਰ ਸਾਲ ਲੈਣਾ ਪੈਂਦਾ ਸੀਗਾ। ਉਹ ਕਹਿੰਦਾ ਤੂੰ ਲੈ ਨਹੀਂ ਸਕਦਾ, ਇੱਥੇ ਫੋਰਮੈਨ ਕਹਿੰਦਾ ਵੀ ਤੁਹਾਨੂੰ ਇਹ ਸ਼ੇਅਰ ਕਰਨਾ ਪੈਣਾ ਹੈ। ਓਕੇ ਉਹ ਨਹੀਂ ਮੈਨੂੰ ਗਾਲਾਂ ਕੱਢੀਆਂ, ਮੇਰੇ ਮਗਰ ਦੌੜਨਾ, ਕਹਿਣਾ ਹਿੰਦੂ ਫਲਾਨਾ ਤੇ ਕੜਾਈ ਦਾ ਪੁੱਠਾ ਸਿੱਧਾ ਬੋਲਣਾ। ਹਾਂਜੀ ਉੱਥੇ ਫਿਰ ਮੈਂ ਆਪਣੇ ਬੰਦੇ ਹੋਰ ਵੀ ਕੰਮ ਕਰਦੇ ਸੀਗੇ ਜਿਹੜੇ ਮੇਰੇ ਤੋਂ ਪਹਿਲਾਂ ਦੇ ਕਰਦੇ ਸੀ, ਫਿਰ ਮੈਂ ਉਹਨਾਂ ਨੂੰ ਦੱਸਿਆ ਵੀ ਇੱਦਾਂ ਕਰਦੇ ਆ। ਹਾਂਜੀ ਉਹ ਕਹਿੰਦੇ ਤੂੰ ਨਵਾਂ ਹੋਊਗਾ, ਇੱਦਾਂ ਕਰਦੇ ਆ। ਜਿੱਦਾਂ ਇਹ 90 ਦੀ ਗੱਲ ਹੈ, 90 ਦੀ 1990s ਓਕੇ ਹਾਂਜੀ। ਤਾਂ ਫਿਰ ਮੈਨੂੰ ਉੱਥੇ ਕੰਮ ਚੰਗਾ ਨਹੀਂ ਲੱਗਾ, ਫਿਰ ਮੈਨੂੰ ਹੋਰ ਮਿਲ ਤੋਂ ਫੋਨ ਆ ਗਿਆ, ਫਿਰ ਮੈਂ ਉੱਥੋਂ ਹਟ ਕੇ ਉਸ ਮਿਲ 'ਚ ਲੱਗ ਗਿਆ। ਓਕੇ ਹਾਂਜੀ, ਇਹ ਕਾਫੀ ਇਹ ਮੇਰਾ ਹੋਇਆ ਜਿੱਦਾਂ ਉੱਥੇ। ਹਾਂਜੀ ਤੇ ਜਿੱਦਾਂ ਮਾਰਟੀ ਨੂੰ ਵੀ ਪੁੱਛਿਆ ਸੀ, ਤੁਹਾਨੂੰ ਵੀ ਪੁੱਛਣਾ ਚਾਹੁੰਦਾ ਜਿਹੜੇ ਇੱਥੇ ਦੇ ਐਬੋਰੀਜਨਲਸ ਨੇ ਹੈ ਨਾ, ਉਹਨਾਂ ਦੇ ਨਾਲ ਤੁਹਾਡਾ ਐਕਸਪੀਰੀਅੰਸ ਕਿੱਦਾਂ ਰਿਹਾ, ਜਿਹੜੇ ਫਰਸਟ ਨੇਸ਼ਨ ਪੀਪਲ? ਉਹ ਤਾਂ ਠੀਕ ਹੀ ਰਿਹਾ ਸੀ, ਜਿੱਥੇ ਪਹਿਲਾਂ ਮੈਂ ਕੰਮ ਕਰਦਾ ਸੀ ਉੱਥੇ ਜਿੱਦਾਂ ਉਹ 75% ਉਹੀ ਕੰਮ ਕਰਦੇ ਸੀ। ਓਕੇ ਸੋ ਉਹਨਾਂ ਦਾ ਉੱਥੇ ਰਿਜ਼ਰਵ ਸੀਗਾ ਪਿੰਡ ਜਿੱਦਾਂ ਨਾਲ ਹੀ ਮਿਲਦੇ, ਹਾਂਜੀ ਹਾਂਜੀ ਤੇ ਸ਼ੈਲੀ ਕਹਿ ਦਿੰਦੇ ਆ ਹਾਲੇ ਵੀ, ਉੱਥੇ ਠੀਕ ਹੀ ਸੀਗੇ। ਵੈਸੇ ਉਹ ਤਾਂ ਗੋਰਿਆਂ ਨਾਲ ਉਹਦਾ ਘੱਟ ਵਧੀਆ ਸੀਗੇ ਸਗੋਂ। ਓਕੇ ਗੋਰੇ ਵੀ ਕਈ ਜਿਹੜੇ ਟੁੱਟੇ ਜਿਹੇ ਕਹਿ ਲਓ ਜ਼ਿਆਦਾ ਜਿੱਦਾਂ ਉਹ ਕਰਦੇ ਸੀਗੇ, ਤੇ ਉਹਦਾ ਸਾਰਿਆਂ ਨੂੰ ਤਾਂ ਨਹੀਂ ਕਹਿ ਸਕਦੇ। ਹਾਂਜੀ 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 ਵਧੀਆ ਜੀ। ਹਾਂਜੀ। ਹੋਰ ਕੁਝ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ? ਕੋਈ ਤੁਹਾਨੂੰ ਕੁਝ ਯਾਦ ਆ ਰਹੀ, ਕੋਈ ਪਰਟੀਕੂਲਰ ਇਨਸੀਡੈਂਟ ਜਾਂ ਮੂਮੈਂਟ ਜਿਹੜਾ ਕਾਫੀ ਇੰਪੈਕਟਫੁਲ ਰਿਹਾ ਤੁਹਾਡੀ ਲਾਈਫ 'ਚ ਇੱਥੇ? ਹੋਰ ਤਾਂ ਕੋਈ ਨਹੀਂ, ਉਹਦਾ ਜਿੱਦਾਂ ਹੁਣ ਤੁਸੀਂ ਪੁੱਛਦੇ ਸੀ ਬਾਹਰ ਨਹੀਂ ਜਾਂਦੇ, ਉਦੋਂ ਗੁਰੂ ਘਰ ਵੀ ਨਹੀਂ ਹੁੰਦੇ ਸੀਗੇ ਜਦ ਅਸੀਂ ਆਏ ਆ, ਬਾਅਦ 'ਚ ਬਣੇ ਆ। ਓਕੇ ਹਾਂਜੀ ਠੀਕ ਹੈ। ਜਿੱਦਾਂ ਅੱਛਾ ਹਾਂਜੀ, ਥੋੜਾ ਜਿਹਾ ਉਹਦੇ ਬਾਰੇ ਦੱਸ ਦਿਓ, ਆਪਣੇ ਵਿਆਹ ਬਾਰੇ ਥੋੜਾ ਜਿਹਾ ਦੱਸ ਦਿਓ। ਵਿਆਹ ਤਾਂ ਉਹਦਾ ਚਲੋ ਐਕਸਟੈਂਡ ਕੀਤਾ ਸੀਗਾ, ਉਹਨੇ ਗੁਰੂ ਘਰ ਤੋਂ ਪਹਿਲਾਂ ਦਾ ਬਣਿਆ ਸੀਗਾ। ਪਹਿਲਾਂ ਜਦ ਅਸੀਂ ਆਏ 73 'ਚ ਮੈਂ ਇੱਥੇ ਆ ਗਿਆ ਸੀਗਾ ਪ੍ਰਿੰਸ ਜਾਰਜ ਦੇ ਵਿੱਚ। ਹਾਂਜੀ। ਹਾਂਜੀ ਤੇ ਉਹਦਾ ਗੁਰੂ ਘਰ ਹੈ ਨਹੀਂ ਸੀਗਾ, ਤਾਂ ਫਿਰ ਇੱਕ ਥਾਂ ਮੀਟਿੰਗ ਕੀਤੀ, ਆਪਣੇ ਸਿੰਗਲ ਹੀ ਜਾਂਦੇ ਹੁੰਦੇ ਸੀ, ਫੈਮਲੀਆਂ ਥੋੜੀਆਂ ਸੀਗੀਆਂ, 10 ਕੀ ਹੋਣਗੀਆਂ। ਓਕੇ ਉਹ ਫਿਰ ਕਹਿੰਦੇ ਗੁਰਦੁਆਰਾ ਬਣਾਈਏ ਜਿੱਦਾਂ। ਹਾਂਜੀ ਤਾਂ ਫਿਰ ਇਹ ਸਿਟੀ ਵਾਲੇ ਜਗ੍ਹਾ ਨਹੀਂ ਦਿੰਦੇ ਹੁੰਦੇ ਸੀਗੇ। ਓਕੇ ਪ੍ਰਿੰਸ ਜਾਰਜ ਵਾਲੇ ਜਿੱਦਾਂ ਪਹਿਲਾਂ ਸਾਰੀ ਚੱਲਦੀ ਸੀ ਥੋੜੀ ਜਿਹੀ, ਜਿੱਦਾਂ ਕਹ ਲਓ, ਹਾਂਜੀ ਤੇ ਸਬ ਡਿਵੀਜ਼ਨ ਨਵੇਂ ਬਣਦੇ ਸੀ, ਜਿੱਦਾਂ ਏਰੀਆ ਬਣਨਾ ਉਹ 'ਚ ਪਹਿਲਾਂ ਛੱਡ ਦਿੰਦੇ, ਚਰਚ ਲਈ ਜਾਂ ਸਕੂਲ ਲਈ ਜਗ੍ਹਾ ਛੱਡ ਦਿੰਦੇ ਆ, ਹੈ ਨਾ। ਹਾਂਜੀ ਹਾਂਜੀ ਤਾਂ ਉਹ ਆਪਣੇ ਬੰਦਿਆਂ ਨੇ ਕਿਹਾ ਵੀ ਇਹਦਾ ਸਾਨੂੰ ਜਗ੍ਹਾ ਦੇ, ਉਹ ਕਹਿੰਦੇ ਜਗ੍ਹਾ ਹੈ ਨਹੀਂ ਜੀ, ਇਹ ਤਾਂ ਵਿਕੀ ਆ, ਫਲਾਨੀ ਕਮਿਊਨਿਟੀ ਨੇ ਲੈ ਲਈ, ਇਹਨੇ ਲੈ ਲਈ, ਚਰਚ ਲੈ ਲਈ, ਹੈ ਨਾ। ਫਿਰ ਉਹਨੇ ਜਿਹੜਾ 5th ਐਵਨਿਊ ਤੇ ਆ ਉਹ ਚਰਚ ਲਿਆ। ਓਕੇ ਹਾਂਜੀ ਕੈਲੀ ਸਟਰੀਟ। ਹਾਂਜੀ ਕੈਰੀ ਸਟਰੀਟ। ਹਾਂਜੀ ਹਾਂਜੀ ਤੇ ਉਹਦੇ 'ਚ ਫਿਰ ਉਹ ਮਨਾਉਣ ਲੱਗੇ। ਉਦੋਂ ਪਹਿਲਾਂ ਹਾਲ ਰੈਂਟ ਤੇ ਕਰਕੇ ਹਫ਼ਤੇ ਬਾਅਦ ਸੰਡੇ ਨੂੰ ਪ੍ਰੋਗਰਾਮ ਕਰਨਾ। ਨਹੀਂ ਲੈਂਡ ਤੋਂ ਬਾਅਦ ਫਿਰ ਤੁਹਾਡਾ ਉੱਥੇ ਵਿਆਹ ਹੋਇਆ? ਮਤਲਬ ਸਾਡਾ ਤਾਂ ਵਿਆਹ ਹੋਇਆ, ਉਹ ਲਿਆ 74 ਜਾਂ 5 'ਚ ਲਿਆ। ਓਕੇ ਸਾਡਾ ਵਿਆਹ ਤਾਂ ਹੋਇਆ 78 'ਚ। ਓਕੇ ਓਕੇ ਸੋ ਤਾਂ ਤੱਕ ਗੁਰੂ ਘਰ ਬਣ ਗਿਆ ਸੀ? ਹਾਂ ਗੁਰੂ ਘਰ ਬਣਿਆ ਸੀ। ਉਹ ਗੁਰੂ ਘਰ ਵਧਾਇਆ ਸੀ, ਮੋਰਲੀ ਜਿਹੜੀ ਬਿਲਡਿੰਗ ਹੈ ਨਾ, ਜਿਹੜੀ ਪੁਰਾਣੀ ਪਹਿਲਾਂ ਛੋਟਾ ਪਿਛਲਾ ਸੀਗਾ ਚਰਚ, ਓਕੇ ਜਿਹੜਾ ਮੋਰਲਾ ਸੈਕਸ਼ਨ ਵਧਾਇਆ ਉਹ ਤੇ ਪਹਿਲਾ ਵਿਆਹ ਸਾਡਾ ਹੋਇਆ ਦਸੰਬਰ 'ਚ। ਅੱਛਾ ਤਾਂ ਇੱਥੇ ਜਿਹੜਾ ਗੁਰਦੁਆਰਾ ਸਾਹਿਬ ਉੱਥੋਂ ਸਭ ਤੋਂ ਪਹਿਲਾਂ ਵਿਆਹ ਤੁਹਾਡਾ ਹੋਇਆ ਸੀਗਾ? ਓਕੇ ਓਕੇ ਜਿਹੜਾ ਨਵੀਂ ਬਿਲਡਿੰਗ ਬਣੀ ਹੈ, ਪੁਰਾਣੀ 'ਚ ਤਾਂ ਪਹਿਲਾਂ ਹੋਇਆ ਇੱਕ ਦੋ। ਓਕੇ ਹਾਂਜੀ ਓਕੇ ਵੈਰੀ ਨਾਈਸ ਜੀ, ਵੈਰੀ ਨਾਈਸ। ਤੇ ਹਾਂਜੀ ਹੋਰ ਤੁਹਾਨੂੰ ਕੁਝ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ ਆਪਣੇ ਵਿਆਹ ਦਾ ਇਨਸੀਡੈਂਟ, ਵਿਆਹ ਦੀ ਕੋਈ ਸਟੋਰੀ? ਠੰਡ ਬਹੁਤ ਸੀ, ਠੰਡ ਬਹੁਤ ਸੀ? -45 lots of snow। ਸਾਡਾ ਵਿਆਹ ਹੋਇਆ ਸੀ 30 ਦਸੰਬਰ ਨੂੰ।
ਓਕੇ ਹਾਂਜੀ ਠੰਡ ਜ਼ਿਆਦਾ ਸੀ ਉਦੋਂ, ਜੋ ਸਾਲ ਠੰਡ ਬਹੁਤ ਪਈ। ਓਕੇ ਵੈਰੀ ਨਾਈਸ ਜੀ, ਵੈਰੀ ਨਾਈਸ। ਠੀਕ ਹੈ ਜੀ, ਥੈਂਕ ਯੂ ਸੋ ਮਚ, ਤੁਸੀਂ ਟਾਈਮ ਕੱਢਿਆ ਤੇ ਆਪਣੀ ਹਾਂਜੀ। ਸਟੋਰੀ ਸ਼ੇਅਰ ਕੀਤੀ ਸਾਡੇ ਨਾਲ। ਹਾਂਜੀ ਮੈਂ ਤਾਂ ਇਹ ਤੇ ਸੁਣੋ ਵੀ ਦੇ